वकील जट नूं कहिंदा वी तेरा केस जिहड़ा माफ करा दूं मैं, तू पागल आ, मैं कह देंगा पागल। झूठ बोलना किन्ने सिखाया? वकील ने। जट नूं लै गया जज कोल, जज जदों पुछिया करे हां दस किवें, कहिंदे हुर आही सिखा, कहिंदे कह देना कोई जवाब नहीं हुर। ਉਹ ਕਿਹਾ ਕਰੇ ਬੰਦਾ ਤੂੰ ਮਾਰਿਆ, ਕਹਿੰਦਾ ਹੁਰ ਤੂੰ ਕਿੱਥੇ ਸੀ, ਕਹਿੰਦਾ ਹੁਰ, ਕਹਿੰਦੇ ਬੰਦਾ ਪਾਗਲ ਹੈ। ਵਕੀਲ ਨੇ ਪੇਸ਼ ਕਰਤਾ, ਕਹਿੰਦਾ ਬੰਦਾ ਪਾਗਲ ਹੈ ਜੀ। ਵਕੀਲ ਨੇ ਇਹੀ ਕਿਹਾ, ਕਹਿੰਦਾ ਬੰਦਾ ਪਾਗਲ, ਉਹ ਜਿਹੜੀ ਗੱਲ ਪੁੱਛਿਆ ਕਰੇ ਜੱਜ, ਤੂੰ ਦੱਸ ਹੁਰ ਕਹਿ ਰਿਹਾ ਕਰੇ, ਕਹਿੰਦੇ ਪਾਗਲ ਹੈ। ਬਾਹਰ ਆਏ ਸਾਰਾ ਉਹਨੂੰ ਮਾਫ ਕਰਤਾ, ਕਹਿੰਦੇ ਬਰੀ ਕਰਤਾ ਬੰਦਾ ਪਾਗਲ, ਐਵੇਂ ਚੱਕ ਲਿਆ ਇਹ ਤੇ ਪਾਗਲ। ਜਦੋਂ ਬਾਹਰ ਆਇਆ ਉਹਨਾਂ ਨੇ ਪੁੱਛਿਆ ਫੀਸ ਵੇਰੀ, ਕਹਿੰਦਾ ਹੁਰ, ਕਹਿੰਦਾ ਲੈ ਲੈ ਫੀਸ, ਲੈ ਲੈ ਫੀਸ। ਉਹਨੇ ਫੀਸ ਵਾਲੇ ਵੀ ਏਦਾਂ ਹੀ ਕਹਿੰਦਾ, ਕਹਿੰਦਾ ਹੁਰ ਹੁਣ ਤੈਨੂੰ ਦੇਣੇ ਆ ਫੀਸ, ਤੁਸੀਂ ਨਿਆਣਿਆਂ ਨੂੰ ਜੋ ਸਿਖਾਉਂਦੇ ਆ ਨਾ, ਤੁਸੀਂ ਨਿਆਣਿਆਂ ਨੂੰ ਐਂ ਕਰਦੇ ਆ ਵੀ ਪੁੱਤ ਫਲਾਣਾ ਜਦੋਂ ਆਊ ਹੁਰ ਕਰਦੀ, ਫਲਾਣਾ ਆਊ ਹੁਰ ਕਰਦੀ, ਇੱਕ ਦਿਨ ਫਿਰ ਉਹਨੂੰ ਤੁਹਾਡੇ ਤੋਂ ਤੁਸੀਂ ਉਦੋਂ ਕਹਿਣਾ ਵੀ ਪੁੱਤ ਮੇਰੇ, ਕਿੰਨੇ ਉਹਨੇ ਤੈਨੂੰ ਵੀ ਕਹਿਣਾ ਹੁਰ, ਤੁਹਾਡੇ ਨਿਆਣੇ ਪੱਕਾ ਕਰਨਗੇ। ਆਪਣੇ ਬੱਚਿਆਂ ਨੂੰ ਜੋ ਸਿਖਾ ਰਹੇ ਹੋ ਨਾ ਤੁਸੀਂ, ਇੱਕ ਦਿਨ ਤੁਹਾਡੇ ਸਾਹਮਣੇ ਉਵੇਂ ਕਰਨਗੇ। ਬੱਚਿਆਂ ਨੂੰ ਚੰਗੀਆਂ ਗੱਲਾਂ ਸਿਖਾਓ, ਠੀਕ ਗੱਲਾਂ ਸਿਖਾਓ, ਬੇਈਮਾਨੀ ਨਹੀਂ ਸਿਖਾਉਣੀ, ਸੱਚ ਬੋਲਣਾ ਸਿਖਾਉਣਾ। ਜੋ ਤੁਸੀਂ ਸਿਖਾਓਗੇ ਉਹ ਤੁਹਾਡੇ ਨਾਲ ਕਰਨਗੇ ਇੱਕ ਦਿਨ। ਤੁਸੀਂ ਸਿਖਾਇਆ, ਜੱਟ ਕਹਿੰਦਾ ਤੂੰ ਸਿਖਾਇਆ, ਤੇਰੇ ਤੋਂ ਹੀ ਸਿੱਖਿਆ, ਤਾਂ ਕਰਕੇ ਭਾਈ ਜਿੱਦਾਂ ਦਾ ਤੁਸੀਂ ਕਰੋਗੇ ਤੁਹਾਡੇ ਨਿਆਣਿਆਂ ਨੇ ਤੁਹਾਡੇ ਨਾਲ ਉੱਦਾਂ ਹੀ ਕਰ ਦੇਣਾ। ਧਿਆਨ ਰੱਖਿਓ ਇਸ ਗੱਲ ਦਾ।